ਗਾਈਸ ਤੁਸੀਂ ਸ਼ੀਸ਼ੇ ਬਲਰ ਦੇਖ ਰਹੇ ਹੋ, ਇਹਦਾ ਮਤਲਬ ਇਹ ਨੀ ਕਿ ਧੁੰਦ ਪੈ ਰਹੀ ਹੈ, ਇਹਦਾ ਮਤਲਬ ਇਹ ਵਾ ਕਿ ਅਸੀਂ ਬੱਦਲਾਂ 'ਚ ਆ ਗਏ ਹਾਂ। ਗਾਈਸ ਇਹ ਬਹੁਤ ਹੀ ਖੂਬਸੂਰਤ ਪੁਆਇੰਟ ਹੈ ਜਿੱਥੇ ਕਿ ਮੈਨੂੰ ਐਸਾ ਫੀਲ ਹੋ ਰਿਹਾ ਕਿ ਜਿਸ ਤਰ੍ਹਾਂ ਮੈਂ ਕਿਸੇ ਯੂਰੋਪੀਅਨ ਕੰਟਰੀ 'ਤੇ ਖੜਾ ਹਾਂ, ਕਿਉਂਕਿ ਇੱਥੇ ਅਸਲਾਮ ਵਾਲੇਕੁਮ ਗਾਈਜ਼, ਕੀ ਹਾਲ ਚਾਲ ਹੈ? ਠੀਕ ਹੋ? ਉਮੀਦ ਹੈ ਤੁਸੀਂ ਖੁਸ਼ ਹੋਵੋਗੇ। ਅਤੇ ਗਾਈਜ਼ ਅੱਜ ਅਸੀਂ ਜਾ ਰਹੇ ਹਾਂ ਕਿ ਦੇਹਾ ਬਲੌਗ ਨਾਲ ਟ੍ਰੇਨ 'ਚ ਬੈਠ ਕੇ ਤੁਹਾਨੂੰ ਬੁੱਕ ਕਰਦੇ ਹਾਂ, ਥੋੜ੍ਹਾ 2 ਮਿੰਟ ਦਾ ਸਾਨੂੰ ਬਹੁਤ ਹੋ ਬ੍ਰੇਕ। ਅਰੇ ਕਹਿਣਾ ਕਿਆ ਚਾਹਤੇ ਹੋ? ਲੋ ਜੀ ਗਾਈਜ਼, ਅਸੀਂ ਫਿਰ ਟ੍ਰੇਨ ਵਿੱਚ ਬੈਠ ਚੁੱਕੇ ਹਾਂ ਅਤੇ ਅਸੀਂ ਜਾ ਰਹੇ ਹਾਂ ਅੱਜ ਇੱਕ ਨਵੀਂ ਜਗ੍ਹਾ 'ਤੇ, ਜੋ ਕਿ ਮੈਂ ਨਹੀਂ ਦੱਸਾਂਗੇ ਕਿ ਅਸੀਂ ਜਾ ਕਿੱਥੇ ਰਹੇ ਹਾਂ। ਜਦੋਂ ਅਸੀਂ ਪਹੁੰਚਾਂਗੇ ਤਾਂ ਫਿਰ ਤੁਹਾਨੂੰ ਦੱਸਾਂਗੇ ਕਿ ਅਸੀਂ ਜਾ ਕਿੱਥੇ ਰਹੇ ਹਾਂ। ਅਤੇ ਗਾਈਜ਼ ਵੀਡੀਓ ਦੇ ਨਾਲ ਬਣੇ ਰਹੀਓ, ਹੁਣ ਵੀਡੀਓ ਨੂੰ ਲਾਸਟ ਤੱਕ ਲਾਜ਼ਮੀ ਦੇਖੋ। ਜਿਹੜੇ ਭਰਾ ਚੈਨਲ 'ਤੇ ਨਵੇਂ ਆਏ ਹੋ ਉਹ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨ, ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰਨਾ ਅਤੇ ਬਣੇ ਰਹੀਓ ਵੀਡੀਓ 'ਤੇ ਔਰ ਐਂਡ ਤੱਕ ਦੇਖੋ ਕਿ ਅਸੀਂ ਜਾ ਕਿੱਥੇ ਰਹੇ ਹਾਂ। 20 ਮਿੰਟਸ ਲੇਟਰ ਠੀਕ ਹੈ ਅਤੇ ਸਫ਼ਰ ਦਾ ਅਗਾਜ਼ ਸ਼ੁਰੂ ਹੋ ਸਕਿਆ ਵਾ, ਤੁਹਾਨੂੰ ਮੰਜ਼ਰ ਦਿਖਾਉਂਦੇ ਬਗੈਰ। ਗਾਈਜ਼ ਵੈਲਕਮ ਬੈਕ ਸਾਡੀ ਵੀਡੀਓ 'ਚ, ਅਤੇ ਅਸੀਂ ਆ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਇਹ ਹੈ ਜੀ ਗੈਂਤਿੰਗ ਹਾਈਲੈਂਡ, ਤੁਸੀਂ ਵਿਊ ਦੇਖੋ। ਅਤੇ ਹੁਣ ਅਸੀਂ ਜਾਵਾਂਗੇ ਉਹ ਉੱਥੇ, ਅਤੇ ਗਾਈਜ਼ ਵੀਡੀਓ ਦੇ ਨਾਲ ਬਣੇ ਰਹੀਓ ਅਤੇ ਵੀਡੀਓ ਨੂੰ ਲਾਸਟ ਤੱਕ ਲਾਜ਼ਮੀ ਦੇਖੋ। ਅਤੇ ਲਓ ਜੀ ਗਾਈਜ਼, ਅਸੀਂ ਚੇਅਰ ਲਿਫਟ ਦੀਆਂ ਟਿਕਟਾਂ ਲੈਣੀਆਂ ਵਾ, ਸਾਡਾ ਯਾਰ ਲੈ ਰਿਹਾ ਵਾ ਅਤੇ ਅਸੀਂ ਕਿਹਾ ਅਸੀਂ ਬਾਹਰ ਜਾ ਕੇ ਖੜੇ ਹੁੰਦੇ ਅਤੇ ਥੋੜ੍ਹੀ ਦੇਰ ਤੱਕ ਉਹ ਆ ਰਿਹਾ ਵਾ, ਫਿਰ ਅਸੀਂ ਚੱਲਦੇ ਹਾਂ ਚੇਅਰ ਲਿਫਟ 'ਚ ਬਹਿ ਕੇ ਕੈਂਤਿੰਗ ਹਾਈਲੈਂਡ। ਠੀਕ ਹੈ, ਅਤੇ ਕਾਫੀ ਉਚਾਈ ਹੈ, ਉੱਥੇ ਚੜ੍ਹਾਂਗੇ ਅਤੇ ਬੜਾ ਮਜ਼ਾ ਆਏਗਾ। ਅਤੇ ਲਓ ਜੀ ਗਾਈਜ਼, ਅਸੀਂ ਟਿਕਟ ਲੈ ਲਈ ਹੈ ਚੇਅਰ ਲਿਫਟ ਦੀ ਅਤੇ ਹੁਣ ਅਸੀਂ ਚੇਅਰ ਲਿਫਟਾਂ ਨੂੰ ਜਾ ਰਹੇ ਹਾਂ। ਗਾਈਜ਼ ਇਸ ਲੋਕਣ ਵਾਲਾ ਨੇ ਮੈਨੂੰ, ਇਸ ਲੋਕਣ ਵਾਲਾ ਕੰਪਲੈਕਸ ਨੇ ਮੈਨੂੰ ਪਾਗਲ ਕਰ ਦਿੱਤਾ। ਦੇਖੋ ਆਹ ਮਿੰਟ ਕੁ ਬਾਅਦ ਅਸੀਂ ਘੁੰਮ ਕੇ ਆਹਿਸਤਾ ਆਹਿਸਤਾ ਜਾਣਾ ਯਾਰ, ਬਹੁਤ ਕੰਮ ਖਰਾਬ ਹੋ ਰਿਹਾ ਯਾਰ, ਚੇਅਰ ਲਿਫਟ ਨਾ ਹੀ ਪਤਾ ਨਹੀਂ ਕੀ, ਹੁਣ ਕੀ ਕਹਿ ਸਕਦਾ ਮੈਂ। ਫਿਰ ਘੁੰਮ ਕੇ ਦੇਖ ਸਕਦੇ ਹੋ ਲਾਈਨਾਂ ਲੱਗੀਆਂ ਹੋਈਆਂ ਔਰ ਪਾਗਲ ਬਣਾਇਆ ਜਾ ਰਿਹਾ ਤੁਹਾਨੂੰ। ਮੇਰਾ ਤਾਂ ਗਾਈ ਦਿਲ ਕਰ ਰਿਹਾ ਵਾ ਕਿ ਇਹ ਰੱਸੀ ਟੱਪ ਕੇ ਥੱਲੇ ਦੀ ਹੋ ਕੇ ਉਹ ਉੱਥੇ ਤੱਕ ਨਿਕਲ ਜਾਵਾਂ, ਮਗਰ ਅਗਰ ਇਹ ਪਾਕਿਸਤਾਨ ਹੁੰਦਾ ਤਾਂ ਮੈਂ ਇਸ ਤਰ੍ਹਾਂ ਹੀ ਕਰਦਾ, ਮਗਰ ਇਹ ਕੀ ਕਹਿ ਸਕਦੇ ਮਲੇਸ਼ੀਆ ਵਾ, ਵਰਨਾ ਮੈਂ ਰੱਸੀ ਟੱਪ ਕੇ
ਬੀਬੀ ਦੇ ਵਿੱਚੋਂ ਹੋ ਕੇ ਉਹ ਚ ਚਲ ਜਾਣਾ ਸੀ ਟ੍ਰੈਫਿਕ 2000 ਈਅਰਸ ਲੇਟਰ। ਤੇ ਲੋ ਜੀ ਗਾਇਸ, ਉਸ ਲੋਖਣ ਵਾਲਾ ਕੰਪਲੈਕਸ ਤੋਂ ਨਿਕਲ ਕੇ ਅਸੀਂ ਮੰਜ਼ਲੇ ਮਕਸੂਦ ਤੇ ਆ ਹੀ ਗਏ। ਤੇ ਲੋ ਜੀ, ਇਹ ਆ ਗਈ ਹੈ ਚੇਅਰ ਲਿਫਟ। ਲੋ ਜੀ ਗਾਇਸ, ਅਸੀਂ ਲੈਣ ਗਏ 5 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
ਵੈਨ ਚ ਮੁਰਗੀਆਂ ਪਾਈ ਦੀਆਂ। ਲੋ ਜੀ ਗਾਈਸ ਅਸੀਂ ਬਹਿ ਚੁੱਕੇ ਆ, ਡਰ ਤਾਂ ਨਹੀਂ ਲੱਗ ਰਿਹਾ ਮੈਨੂੰ, ਦੁਨੀਆਂ ਨੂੰ ਪਤਾ ਨੀ ਕਿਉਂ ਲੱਗਦਾ। ਬਹੁਤ ਹੀ ਜ਼ਬਰਦਸਤ ਸਫ਼ਰ ਸੀ, ਹੁਣ ਅਸੀਂ ਇੱਕ ਹੋਰ ਖੂਬਸੂਰਤ ਦੁਨੀਆ ਦੇ ਵਿੱਚ ਆ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਦਿਸ ਵਿਊ ਇਜ਼ ਵੈਰੀ ਨਾਈਸ। ਅੱਜ ਅਸਲ 'ਚ ਸੈਟਰਡੇ ਆ ਔਰ ਨਵੀਂ ਨਵੀਂ ਈਦ ਗੁਜ਼ਰੀ, ਠੀਕ ਹੈ, ਅੱਜ ਈਦ ਦਾ ਚੌਥਾ ਦਿਨ ਆ ਬਾਏ ਦਾ ਵੇ, ਮਗਰ ਇਹ ਵਾ ਕਿ ਮਾਹੌਲ ਬਹੁਤ ਜ਼ਬਰਦਸਤ ਆ ਔਰ ਜਿਹੜਾ ਇੱਥੇ ਰਸ਼ ਆ ਉਹ ਵੀ ਵਾਹਵਾ ਹੀ ਹੈ। ਲਓ ਜੀ ਗਾਈਸ ਇਹ ਤੁਸੀਂ ਦੇਖ ਰਹੇ ਹੋ ਹਲਕਾ ਹਲਕਾ ਧੂੰਆਂ, ਇਹ ਬੇਸਿਕਲੀ ਬਾਦਲ ਆ ਤੇ ਅਸੀਂ ਬਦਲਾਂ ਦੇ ਵਿੱਚ ਆ ਗਏ ਹਾਂ। ਕੀ ਬਾਤ ਹੈ ਸਰ, ਕੀ ਬਾਤ ਹੈ ਸਰ। ਇਹ ਦੇਖੋ ਅਮਰੀਕਾ ਨਾਲ ਚਾਈਨੀਜ਼ ਰੈਸਟੋਰੈਂਟ ਬਣੇ ਹੋਏ ਔਰ ਬਹੁਤ ਹੀ ਕਮਾਲ ਦੀ ਫੀਲਿੰਗ ਆ ਰਹੀ ਹੈ ਮੈਨੂੰ ਜੀ। ਗਾਈਸ ਮੈਂ ਆਪਣੀ ਫੇਵਰੇਟ ਜਗ੍ਹਾ ਤੇ ਆ ਚੁੱਕਿਆ ਵਾਂ, ਮੂੰਹ 'ਚ ਧੂੰਆਂ ਵੀ ਨਿਕਲ ਰਿਹਾ ਵਾ, ਬੜੀ ਜ਼ਬਰਦਸਤ ਔਰ ਹੈਰਾਨਕੁਨ ਗੱਲ ਆ ਕਿ ਮਲੇਸ਼ੀਆ 'ਚ ਦੇਖ ਸਕਦੇ ਹੋ ਤੁਸੀਂ ਇਹ ਬਾਦਲ ਆ ਔਰ ਮੈਨੂੰ ਐਸਾ ਫੀਲ ਹੋ ਰਿਹਾ ਜੈਸਾ ਕਿ ਮੈਂ ਮਰੀ 'ਚ ਆ ਗਿਆ ਵਾਂ, ਜਿੱਦਾਂ ਕਿ ਆਪਣਾ ਪਾਕਿਸਤਾਨ ਦਾ ਮਰੀ ਕਹਿ ਲਓ ਉਸ ਤਰ੍ਹਾਂ ਇਹ ਮਲੇਸ਼ੀਆ ਦਾ ਮਰੀ ਹੈ, ਠੀਕ ਹੈ। ਤਾਂ ਬਹੁਤ ਜ਼ਬਰਦਸਤ ਮਾਹੌਲ ਆ, ਵੈਰੀ ਨਾਈਸ। ਅਗਰ ਤੁਸੀਂ ਇੱਥੇ ਕਦੀ ਦੁਬਾਰਾ ਆਓ ਮਲੇਸ਼ੀਆ 'ਚ, ਅਗਰ ਆਓ ਤਾਂ ਗੈਂਟਿੰਗ ਹਾਈਲੈਂਡ ਲਾਜ਼ਮੀ ਆਉਣਾ, ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਵਿਊ। ਹਾਏ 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 ਦੇਖ ਸਕਦੇ ਹੋ ਵਿਊ। ਲੋ ਜੀ ਗਾਈਸ ਇਹ ਝੂਲਾ ਦੇਖੋ ਕਿੱਡਾ ਕਿੱਡਾ ਖਤਰਨਾਕ ਝੂਲਾ ਵਾ, ਦੇਖੋ ਇਹ ਸਾਰੀ ਚਾਈਨੀਜ਼ ਦੇ ਕਾਰਨ ਹੈ। ਇਹ ਚੁੱਬੇ ਲੋ ਜੀ ਗਾਈਸ ਇਹ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿੰਨਾ ਰੰਗਾ ਰੰਗ ਏਰੀਆ ਵੈ, ਝੂਲੇ ਵਗੈਰਾ ਲੱਗੇ ਹੋਏ ਔਰ ਮੈਂ ਇੱਕ ਗੱਲ ਇੱਥੇ ਨੋਟ ਕੀਤੀ, ਇੱਥੇ ਮੋਸਟਲੀ ਜਿਹੜੇ ਚਾਈਨੀਜ਼ ਹੀ ਨਜ਼ਰ ਆ ਰਹੇ, ਇੱਕ ਮੈਨੂੰ ਪਾਕਿਸਤਾਨੀ ਫੈਮਿਲੀ ਵੀ ਨਜ਼ਰ ਆਈ ਸੀ, ਉਸ ਤੋਂ ਇਲਾਵਾ ਬੰਗਲੇ ਵੀ ਸੀ, ਥੋੜ੍ਹੇ ਬਹੁਤ ਇੰਡੀਅਨ ਵੀ ਸੀ
ਇੱਕ ਤਾਂ ਨੇਪਾਲੀ ਵੀ ਸੀ, ਮਗਰ ਇੱਥੇ ਜਿਹੜੀ ਮੋਸਟ ਆਬਾਦੀ ਕਹਿ ਲਓ, ਅਕਸੀਰੀਅਤ ਕਹਿ ਲਓ, ਕਰਾਊਡ ਕਹਿ ਲਓ, ਉਹ ਚਾਈਨੀਜ਼ ਦਾ ਹੀ ਆ, ਜਿਸ ਤਰ੍ਹਾਂ ਕਿ ਤੁਸੀਂ ਇਹ ਦੇਖ ਸਕਦੇ ਹੋ। ਦੇਖੋ ਇੱਥੇ ਕਸੀਨੋ ਬਣੇ ਹੋਏ ਸੀ, ਅਤੇ ਮੇਰੀ ਕੋਸ਼ਿਸ਼ ਤਾਂ ਸੀ ਕਿ ਮੈਂ ਕਸੀਨੋ 'ਚ ਮੋਬਾਈਲ ਦਾ ਯੂਜ਼ ਕਰਾਂ, ਮਗਰ ਉਹਨਾਂ ਨੇ ਕਿਹਾ ਕਿ ਮੋਬਾਈਲ ਤੁਸੀਂ ਯੂਜ਼ ਨਹੀਂ ਕਰ ਸਕਦੇ। ਪਤਾ ਨਹੀਂ ਕੋਈ ਉਹਨਾਂ ਦੀ ਪੋਲਿਸੀ ਸੀ ਜਿਹਦੀ ਵਜ੍ਹਾ ਤੋਂ ਅਸੀਂ ਮੋਬਾਈਲ ਨੂੰ ਯੂਜ਼ ਨਾ ਕਰ ਪਾਏ। ਅਤੇ ਤੁਸੀਂ ਸਿੰਪਲ ਵੀ ਇਹ ਦੇਖੋ। ਲਓ ਜੀ ਗਾਈਸ, ਅਸੀਂ ਕਿਡਸ ਕਸੀਨੋ 'ਚ ਆ ਚੁੱਕੇ ਹਾਂ, ਜਿੱਥੇ ਸਾਡੇ ਤਿੰਨ ਸਾਥੀ ਜਿਹੜੇ ਪਿੱਛੇ ਰਹਿ ਚੁੱਕੇ ਹੈ। ਅਸੀਂ ਉਹਨਾਂ ਦਾ ਇੰਤਜ਼ਾਰ ਕਿਤੇ ਬਗੈਰ ਅੱਗੇ ਵੱਧ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਲਓ ਜੀ ਗਾਈਸ, ਅਸੀਂ ਕਾਫੀ ਟਾਈਮ ਤੋਂ ਆਊਟਸਾਈਡ ਦਾ ਰਸਤਾ ਲੱਭ ਰਹੇ ਸੀ, ਫਾਈਨਲੀ ਅਸੀਂ ਬਾਹਰ ਆ ਚੁੱਕੇ ਹਾਂ। ਅਤੇ ਸਰਦੀ ਵੀ ਆਇਆ ਵਾ, ਬੜਾ ਮਜ਼ਾ ਆ ਰਿਹਾ ਵਾ, ਬਹੁਤ ਹੀ ਇੰਜੋਏ ਕਰਨ ਵਾਲਾ ਮਾਹੌਲ ਇੱਥੇ। ਅਤੇ ਅਸੀਂ ਆਊਟਸਾਈਡ ਆ ਚੁੱਕੇ ਹਾਂ, ਦਮ ਘੁੱਟ ਰਿਹਾ ਸੀ ਮੇਰਾ ਮਾਲ ਦੇ ਵਿੱਚ, ਮੈਂ ਕਿਹਾ ਯਾਰ ਅਸੀਂ ਬਾਹਰ ਘੁੰਮਣ ਫਿਰਨ ਆਏ ਹਾਂ, ਬਾਹਰ ਜਾਣਾ। ਕਿਆ ਤੁਸੀਂ ਦੇਖ ਸਕਦੇ ਹੋ ਮਾਹੌਲ। 2 hours later guys, ਇਹ ਬਹੁਤ ਹੀ ਖੂਬਸੂਰਤ ਪੁਆਇੰਟ ਹੈ, ਜਿੱਥੇ ਕਿ ਮੈਨੂੰ ਐਸਾ ਫੀਲ ਹੋ ਰਿਹਾ ਕਿ ਜਿਸ ਤਰ੍ਹਾਂ ਮੈਂ ਕਿਸੇ ਯੂਰੋਪੀਅਨ ਕੰਟਰੀ 'ਤੇ ਖੜਾ ਹਾਂ, ਕਿਉਂਕਿ ਇੱਥੇ ਬਹੁਤ ਅੱਛੀ ਹਵਾ ਚੱਲ ਰਹੀ ਹੈ ਔਰ ਬੜੀ ਅੱਛੀ ਕਹਿ ਲਓ ਕਿ ਕੂਲਿੰਗ ਫੀਲ ਹੋ ਰਹੀ ਹੈ। ਅੱਛੇ ਲਿਫਟਾਂ ਜਾ ਰਹੀਆਂ, ਕਿਉਂਕਿ ਪਹਿਲੇ ਅਸੀਂ ਇੱਥੇ ਸੀ ਅਤੇ ਉਸ ਟਾਈਮ ਬਾਦਲ ਬਹੁਤ ਸੀ, ਦੇਖ ਸਕਦੇ ਹੋ ਤੁਸੀਂ, ਮਗਰ ਹੁਣ ਇੱਥੇ ਬਾਦਲ ਨਹੀਂ ਹੈ ਕਿਉਂਕਿ ਰਾਤ ਹੋ ਚੁੱਕੀ ਹੈ, ਅੱਛੇ ਲਿਫਟਾਂ ਚੱਲ ਰਹੀਆਂ। ਲਓ ਜੀ ਗਾਈਸ, ਹੁਣ ਸਾਡਾ ਬਲੌਗ ਜਿਹੜਾ ਵਾ ਉਹ ਆਖਰ ਖਤਮ ਵਜ਼ੀਰ ਹੋਣ 'ਤੇ ਹੈ, ਅਤੇ ਅਸੀਂ ਦੁਬਾਰਾ 6 ਲਿਫਟਾਂ ਜਾ ਰਹੇ ਹਾਂ, ਅਤੇ ਫਿਰ ਅਸੀਂ ਇੱਥੋਂ ਬਹਿ ਕੇ ਦੁਬਾਰਾ ਆਪਣੀ ਬੱਸ ਦੇ ਜ਼ਰੀਏ ਨੀਚੇ ਜਾਵਾਂਗੇ, ਕਿਉਂਕਿ ਗੈਂਟਿੰਗ ਹਾਈਲੈਂਡ ਜਿਹੜਾ ਵਾ ਇਹ ਸਮਝ ਲਓ ਕਿ ਹਾਈਟ 'ਤੇ ਬਣਿਆ ਹੋਇਆ, ਇਹਦੀ ਵਜ੍ਹਾ ਤੋਂ ਇੱਥੇ ਬਹੁਤ ਸਰਦੀ ਪੈ ਰਹੀ ਹੈ, ਠੀਕ ਹੈ, ਔਰ ਬਹੁਤ ਮਜ਼ਾ ਵੀ ਆਇਆ ਕਿ ਮਲੇਸ਼ੀਆ 'ਚ ਆ ਕੇ ਸਰਦੀ ਫੀਲ ਹੋਈ ਮੈਨੂੰ, ਬਹੁਤ ਅੱਛਾ ਲੱਗਿਆ। ਲਓ ਜੀ ਗਾਈਸ, ਫਾਈਨਲੀ ਅਸੀਂ ਆਪਣੇ ਟ੍ਰੇਨ ਸਟੇਸ਼ਨ 'ਤੇ ਆ ਚੁੱਕੇ ਹਾਂ, ਅਤੇ ਬੜਾ ਅੱਛਾ ਰਿਹਾ ਸਫ਼ਰ, ਮਜ਼ਾ ਆਇਆ ਉੱਥੇ, ਅਤੇ ਬੱਸ ਸਾਨੂੰ ਬੜੀ ਮੁਸ਼ਕਲ ਮਿਲੀ ਸੀ, ਬਾਅਦ 'ਚ ਅਸੀਂ ਥੱਕ ਬਹੁਤ ਗਏ ਸੀ ਜਿਹਦੀ ਵਜ੍ਹਾ ਤੋਂ ਮੈਂ ਬੱਸ ਦੇ ਵਿੱਚ ਕੋਈ ਵੀਡੀਓ ਨਹੀਂ ਬਣਾਈ, ਔਰ ਵੈਸੇ ਵੀ ਉੱਥੇ ਕਾਫੀ ਹਨੇਰਾ ਹਨੂਰਾ ਹੋ ਗਿਆ ਸੀ, ਅਤੇ ਫਿਰ ਇਸ ਵਜ੍ਹਾ ਤੋਂ ਵੀਡੀਓ ਨਹੀਂ ਬਣਾਈ, ਅਤੇ ਮੈਂ ਸੋਚਿਆ ਕਿ ਚਲੋ ਆਪਣੇ ਵਲੌਗ ਦਾ ਐਂਡ ਜਿਹੜਾ ਵਾ ਉੱਥੇ ਏ ਸੀ ਸਟੇਸ਼ਨ ਤੋਂ ਸ਼ੁਰੂ ਹੋਇਆ ਸੀ, ਇੱਥੇ ਖਤਮ ਕਰਦੇ ਹਾਂ। ਅਤੇ ਗਾਈਸ, ਅਗਰ ਤੁਹਾਨੂੰ ਵਲੌਗ ਅੱਛਾ ਲੱਗਿਆ ਹੋਵੇ ਤਾਂ ਵਲੌਗ ਨੂੰ ਲਾਇਕ ਲਾਜ਼ਮੀ ਕਰਨਾ, ਅਗਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਲਾਜ਼ਮੀ ਕਰਨਾ ਵਾ, ਔਰ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਲਾਜ਼ਮੀ ਕਰਨਾ ਵਾ। ਅਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਉਦੋਂ ਤੱਕ ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਅੱਲਾ ਹਾਫਿਜ਼।